हलका भुलथ दे अधूरे काम जल्द पूरे किते जानगे। रणजीत सिंह राणा, हलका इंचार्ज रणजीत सिंह राणा वल्लों प्रेस कॉन्फ्रेंस दौरान संबोधन करदिया कहा हलका भुलथ दे अधूरे काम जल्द पूरे किते जानगे। उन्हां कहा कि विकास के काम बहुत तेजी नाल हो रहे हैं। हलका भुलथ दियां सड़कां दी गल करदिया कहा कि बेगोवाल तो भुलथ, भुलथ तो भोगपुर ते भुलथ तो हमीरा सड़कां वधिया तरीके चंगा मटीरियल पाके बनाईया गई हैं। वध रहे नशे के प्रभाव बारे गलबात करदिया उन्हां कहा कि साडी सरकार वल्लों प्रशासन नू नशे की रोकथाम संबंधी सख्त हदायतां कीतियां गई हैं। इस करके समाज नू नशा मुक्त बनाउणा साडा पहला फर्ज है। उन्हां कहा कि जेकर कोई नशा दा आदी है, नशा छड्डना चाहुंदा है, तां असीं उसका इलाज भी करवाउंगे। उन्हां कहा कि हल्के विच मोहल्ला भुलथ च मोहल्ला क्लीनिक चार होर नवे खोले जा रहे हैं। कस्बा भुलथ टिलवा बेगोवाल अते नडाला विच मोहल्ला क्लीनिक खोल के लोगों नू सेहत सहूलता बिना किसी भेदभाव के मुक्त मुहैया करवाईया जाएगियां। उन्हां कहा कि होर भी कई विकास के काम असी पहल आधार पर कर रहे हाँ। उन्हां कहा कि कोई भी व्यक्ति साढ़े पास काम कराने लई आउंदा है तो असी बिना किसी भेदभाव के काम कर रहे हाँ। आने वाली नगर पंचायत चोणों की गल करद्या उन्हां कहा कि सारिया वार्डा अंदर असी अपने उम्मीदवार खड़े करांगे अते सारिया वार्डा विच जित प्राप्त भी करांगे, क्योंकि लोग साडे नाल जुड़ते रहे हैं, जिस करके असी बेदाग शख्सियतां नूं अगे लैके आ रहे हाँ, तां कि जो ईमानदारी नाल समाज दे काम कर सकन। लोगों इंसाफ दिवाउण साडा पहला फर्ज है। इस मौके होरना तो इलावा नंबरदार लखविंदर सिंह लखा, निशान सिंह हुंदल पी ए, तेजिंदर सिंह, लखविंदर सिंह अकबरपुर, बूटा सिंह बेगोवाल अते होर वर्कर हाजिर सन। विशेष रिपोर्ट कन्नू भुलथ ते हरप्रीत नडाला दी। आए हो मैं मौका दिता अपनी टीम से बोलने का। असी बड़ी मान के नाल तुहानू दसना चाहते हाँ कि साढ़े भगवंत मान साहब ने साढ़े हल्के भुलथ लई महला क्लीनिक जिहड़े आ चार दिते। एक भुलथ दे विच, एक ढिलवां च, एक बेगोवाल, एक नडाला। नडाले च अगे नहीं सी कोई भी सेहत सहूलतां, इहदे नाल नडाले नूं बहुत ज़्यादा फायदा होगा नडाले वासियां नूं। बेगोवाल दे विच वी प्राथमिक ढिलवां च वी लोगों नूं जिहड़े सरकारी हॉस्पिटल तो लैंदे सी उहदे नाल होर दवाई जिहड़ी है मोहल्ला क्लीनिक दी उहदे नाल टैस्ट दी सहूलत मिलदी है ते दवाइयां ज़्यादा ने उह वी सहूलत लोगों नूं मिलेगी। ये जिहड़ा असी गरंटी कीती सी चोणां च वो असी अज होर पूरी कीती है। साढ़े चार हुण आ गए, तीन साढ़े पहलां चलदे आ, साढ़े सत्त मोहल्ला क्लीनिक साढ़े हल्के भुलथ विच हुण आ गए है। तीन साढ़े बड़ी इमानदारी नाल वधिया तरीके दे नाल वधिया डाक्टरां नाल लैस साढ़े चल रहे आ। लोग खुश ने दवाइयां लै के, जो अरविंद केजरीवाल साहब ने मूँह तो कढ़िया सी, जो भगवंत मान साहब ने मूँह तो कढ़िया सी वो पूरा कर उठाया। नाल ही एक होर जिहड़ी साडी वड्डी गल है, साढ़े असी अकाली कांग्रसियां नूं ना जे बिजली का बिल माफ़ करना सी वो किसी नूं किसी दफ्तरे नहीं सद्या, किसी नूं कोई ये नहीं वेख्या अकाली एक कांग्रसी है, एक वड्डे लैके सारे दे बिल माफ़ किए है। उदा ही सारे लिए जी महला क्लीनिक है, इस किसी ने नहीं वेखना कौन अकाली कौन कांग्रसी, सारे का जरा उ इलाज जोड़ा टैसट है तो दवाई जी फ्री है। असी अपने भगवंत मान साहब को भी बधाई दें, उन्हें साढ़े हल्के वाल बहुत ध्यान दिता है, तो थोड़े चिर में वो ये साढ़े हल्के दे विच दो उद्घाटन करनगे। वो जिहड़े सारे साढ़े शहरां दे विच 5-5 करोड़ रुपया आ गया, उहदे टेंडर जिहड़े वो लग गए आ। होर भी जिहड़ा पैसा साढ़े भगवंत मान साहब ने आख्या कि जिन्हें तुहानूं साडे काम रहिंदे आ उहदे लई असीं जो तुहानूं पैसे चाहिए वो देंगे। असीं एक 75 सालों बाद अकालियां कांग्रसियां ने जो साढ़े इलाके दे विच कोई काम नहीं चजदा किया, पर आउंदे सार तुसीवान दी जिहड़ी सड़क बनाई है लगभग 10 रोड वड्डियां होर बणियां ने, ते साढ़े जिहड़े लगभग वड्डियां सड़कां ने बेगोवाल तो भुलथ, भुलथ तो भोगपुर, भुलथ तो हमीरा,
ਉਹ ਬਹੁਤ ਵਧੀਆ ਤਰੀਕੇ ਦੇ ਚੰਗੀ ਕੁਆਲਿਟੀ ਦੀ ਕਿ ਚਾਰ ਚਾਰ ਲੇਅਰਾਂ ਪਾ ਕੇ ਮੁੜ ਜਾਂਦੇ ਇਹ ਵਧੀਆ ਤਰੀਕੇ ਦੀ ਰੋਡ ਬਣਾਈ ਹੈ ਇਹ ਇਤਿਹਾਸਿਕ ਰੋਡਾਂ ਬਣੀਆਂ ਸਾਰੀਆਂ ਕਦੀ ਵੀ ਕਿਸੇ ਇਹਦੇ ਵਿੱਚੋਂ ਕਿਸੇ ਲੀਡਰ ਨੂੰ ਕਿਸੇ ਬੰਦੇ ਨੂੰ ਇੱਕ ਰੁਪਈਆ ਨਹੀਂ ਖਾਣ ਦਿੱਤਾ ਇਹ ਜਿਹੜੇ ਅਸੀਂ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ ਬਾਕੀ ਜਿਹੜੇ ਸਾਡੇ ਗਰੰਟੀਆਂ ਰਹਿੰਦੀਆਂ ਉਹ ਵੀ ਥੋੜ੍ਹੇ ਦਿਨਾਂ 'ਚ ਅਸੀਂ ਪੂਰੀਆਂ ਕਰਨ ਜਾ ਰਹੇ ਹਾਂ ਜਿਹੜੀਆਂ ਸਾਡੀਆਂ ਹੁਣ ਚੋਣਾਂ ਆਈਆਂ ਨਗਰ ਪੰਚਾਇਤ ਦੀਆਂ ਉਹ ਵੀ ਸਾਡੇ ਇਕੱਲੀ ਇਕੱਲੀ ਸੀਟ 'ਤੇ ਸਾਡੇ ਝਾੜੂ ਦਾ ਜਿਹੜਾ ਬੰਦਾ ਖਲੋਏਗਾ ਉਮੀਦਵਾਰ ਖਲੋਏਗਾ ਸਾਰੇ ਪਿੰਡਾਂ 'ਚ ਜਿਹੜੇ ਸਰਪੰਚ ਵੀ ਸਾਡੇ ਤਿਆਰ ਆ ਚੋਣ ਲੜਨ ਲਈ ਬਲਾਕ ਸਮਿਤੀ ਦੇ ਵੀ ਮੈਂਬਰ ਅਤੇ ਜ਼ਿਲ੍ਹਾ ਪੰਚਾਇਤ ਦੇ ਮੈਂਬਰ ਜਿਹੜੇ ਆ ਉਹ ਬਿਲਕੁਲ ਵਧੀਆ ਤਰੀਕੇ ਦੇ ਨਾਲ ਯੋਜਨਾਬੱਧ ਤਰੀਕੇ ਦੇ ਨਾਲ ਚੋਣ ਲੜਨ ਲਈ ਸਾਰੇ ਸਾਡੀ ਤਿਆਰ ਜਿਹੜੀਆਂ ਚੋਣਾਂ ਆ ਰਹੀਆਂ ਇਹਨਾਂ ਦੀ ਉਮੀਦਵਾਰੀ ਦੀ ਸੂਚੀ ਕਿਸ ਤਰ੍ਹਾਂ ਤਿਆਰ ਕੀਤੀ ਜਾ ਰਹੀ ਹੈ ਜਾਂ ਕਦੋਂ ਤੱਕ ਜਿਹੜੀ ਜਾਰੀ ਕਰ ਦਿੱਤੀ ਜਾਏਗੀ ਸਾਡੇ ਜੀ ਉਹੀ ਸਾਡਾ ਪੈਟਰਨ ਹੈ ਕਿ ਅਸੀਂ ਹਰ ਉਮੀਦਵਾਰ ਦਾ ਜਿਹੜਾ ਆਪਣਾ ਸਰਵੇ ਕਰਾਵਾਂਗੇ ਅਤੇ ਜਿਹੜਾ ਸਾਡਾ ਉਮੀਦਵਾਰ ਜਿੱਤਣ ਵਾਲਾ ਉਹਨੂੰ ਅਸੀਂ ਟਿਕਟ ਦੇਵਾਂਗੇ ਬਾਕੀ ਵੀ ਜਿਹੜੇ ਸਾਡੇ ਸਾਰੇ ਹਲਕਿਆਂ ਦੇ ਵਿੱਚ ਸਾਰੇ ਬੂਥਾਂ ਦੇ ਵਿੱਚ ਸਾਡੇ ਵਾਰਡਾਂ ਦੇ ਵਿੱਚ ਜਿੰਨੇ ਉਮੀਦਵਾਰ ਆ ਕਈ ਥਾਂ ਚਾਰ ਚਾਰ ਆ ਕਈ ਥਾਂ ਦੋ ਥਾਂ ਦੋ ਨੇ ਅਸੀਂ ਉਹਨਾਂ ਨੂੰ ਦਿਆਂਗੇ ਜਿਹੜੇ ਜਿਹੜੇ ਬੰਦੇ ਚੋਣ ਜਿੱਤਣ ਵਾਲੇ ਆ ਅਸੀਂ ਲਗਭਗ ਸਾਰੀਆਂ ਸੀਟਾਂ 'ਤੇ ਕਬਜ਼ਾ ਕਰਾਂਗੇ ਚਾਰੇ ਜਿਹੜੀਆਂ ਸਾਡੀਆਂ ਸ਼ਹਿਰ ਦੀਆਂ ਜਿਹੜੇ ਚੋਣਾਂ ਨੇ ਉਹ ਅਸੀਂ ਜਿੱਤ ਕੇ ਭਗਵੰਤ ਮਾਨ ਸਾਹਿਬ ਅਰਵਿੰਦ ਕੇਜਰੀਵਾਲ ਸਾਹਿਬ ਦੀ ਚੋਣ ਲੱਖ ਹਲਕੇ ਦੇ ਵਿੱਚ ਵਿਕਾਸ ਦਾ ਅਗਲਾ ਏਜੰਡਾ ਕੀ ਹੋਏਗਾ ਕੋਈ ਸਪੈਸ਼ਲ ਗ੍ਰਾਂਟ ਆ ਰਹੀ ਹੈ ਜਾਂ ਕੋਈ ਸੀ ਐੱਮ ਸਾਹਿਬ ਆ ਰਹੇ ਹੈ ਕੋਈ ਇੱਦਾਂ ਦੀ ਹੈ ਕੋਈ ਫਿਊਚਰ ਦੇ ਵਿੱਚ ਵੀ ਸਾਡੇ ਜਿਹੜੇ ਚਾਰ ਸ਼ਹਿਰ ਨੇ ਉਹਨਾਂ ਨੂੰ 5-5 ਕਰੋੜ ਰੁਪਈਆ ਸਾਡਾ ਆ ਗਿਆ ਜੀ ਟੈਂਡਰ ਲੱਗ ਰਹੇ ਆ ਅਸੀਂ ਆਪਣੇ ਉਮੀਦਵਾਰ ਜਿਹੜੇ ਲਾਉਣੇ ਆ ਅਸੀਂ ਉਹਨੂੰ ਇਕੱਲਿਆਂ ਨੂੰ ਗਲੀਆਂ ਤੱਕ ਭੇਜਦਾ ਕਿ ਸਾਰੇ ਜਾ ਕੇ ਦੇਖੋ ਲੋਕਾਂ ਨੂੰ ਪੁੱਛੋ ਕਿ ਕੀ ਤੁਹਾਡਾ ਕੰਮ ਰਹਿੰਦਾ ਸਾਰਿਆਂ ਜੇ ਲਾਈਟਾਂ ਦਾ ਸੀਵਰੇਜ ਦਾ ਅਸੀਂ ਇੱਕ ਹੋਰ ਵਧੀਆ ਤਰੀਕੇ ਦੇ ਨਾਲ ਚਾਲੂ ਕੀਤਾ ਕੰਮ ਹਲਾਤ ਵਿੱਚ ਕਿ ਜਿਹੜੀਆਂ ਆਸੇ ਪਾਸੇ ਨਾਲੀਆਂ ਗੰਦੀਆਂ ਨਾਲੀਆਂ ਉਹ 'ਚ ਪਾਈਪ ਪਾਤੇ ਆ ਕਿ ਜਿਹੜਾ ਗੋਹ ਵਾਲਾ ਪਾਣੀ ਬਾਹਰ ਨਾ ਚੱਲੇ ਬਾਜ਼ਾਰ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿੰਨੀ ਵੀ ਇੰਟਰਲੋਕ ਆਸੇ ਪਾਸੇ ਰੋਡ ਦੀ ਲੱਗੇਗੀ ਉਹਦੇ ਥੱਲੇ ਹੁਣ ਅਸੀਂ ਪਾਈਪ ਪਾਵਾਂਗੇ ਬਰਸਾਤੀ ਪਾਣੀ ਜਿਹੜਾ ਉਹ ਰੋਡ ਦੇ ਨਾਲ ਦਿਓਗੇ ਅਸੀਂ ਹਰ ਤਰੀਕੇ ਦੇ ਨਾਲ ਉਹ ਕੋਸ਼ਿਸ਼ ਕਰਾਂਗੇ ਜੋ ਸਾਡੇ ਵਰਕਰ ਅਤੇ ਜੋ ਵੋਟਰ ਹੈ ਜੋ ਉਮੀਦ ਰੱਖਦੇ ਆ ਉਹ ਡਿਵੈਲਪਮੈਂਟ ਵਧੀਆ ਕੁਆਲਿਟੀ ਦੀ ਰਾਣਾ ਜੀ ਇਸ ਟਾਈਮ ਪੰਜਾਬ ਦਾ ਸਭ ਤੋਂ ਜਿਹੜਾ ਵੱਡਾ ਮੁੱਦਾ ਹੈਗਾ ਨਸ਼ਾ ਅਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ ਸਰਕਾਰ ਕਿਹਾ ਸੀਗਾ ਕਿ ਚਾਰ ਹਫ਼ਤੇ ਅੱਜ ਨਸ਼ੇ ਦੇ ਹੱਥ ਪਾ ਲਾ ਅਤੇ ਜਿਹੜਾ ਇਸ ਟਾਈਮ ਨਸ਼ਾ ਵਾ ਸਾਡਾ ਮਤਲਬ ਦੇਖੋ ਲੱਤ ਵਿੱਚ ਵੀ ਤੁਹਾਨੂੰ ਪਤਾ ਕਾਫ਼ੀ ਵਿਕ ਰਿਹਾ ਵਾ ਮੌਤਾਂ ਵੀ ਹੋ ਰਹੀਆਂ ਇਹਦੇ 'ਤੇ ਕੀ ਕਹਿਣਾ ਚਾਹੁੰਦੇ ਇੱਕ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਇਹ ਗੱਲ ਮੌਤ ਹੋਣੀ ਨਹੀਂ ਚਾਹੀਦੀ ਫਿਰ ਵੀ ਜਿਹਦੀ ਹੁੰਦੀ ਮੌਤ ਉਹਦਾ ਤੁਸੀਂ ਇੱਕ ਵਾਰੀ ਆਪ ਜਾ ਕੇ ਉਹਦੀ ਸਾਰੇ ਮਾਤਾ ਪਿਤਾ ਕੋ ਇਲਾਕੇ ਕੋ ਉਸ ਦੀ ਇੱਕ ਸਮਝੋ ਰਿਪੋਰਟ ਤਿਆਰ ਕਰਨੀ ਚਾਹੀਦੀ ਤੁਹਾਨੂੰ ਸਾਰਿਆਂ ਨੂੰ ਪੱਤਰਕਾਰਾਂ ਨੂੰ ਕਿ ਉਹ ਜਿਹੜਾ ਬੰਦਾ ਹੈ ਉਹ ਨਸ਼ਾ ਕਦੋਂ ਦਾ ਲੈਂਦਾ ਜਿਹਦੀ ਡੈਥ ਹੋਈ ਜੇ ਤਾਂ ਸਾਡੇ ਟਾਈਮ ਦਾ ਲੈਂਦਾ ਤਾਂ ਫਿਰ ਅਸੀਂ ਸਾਡੇ ਕਸੂਰਵਾਰ ਆ ਜੇ ਪਹਿਲੇ ਲੈਂਦੇ ਆ ਤਾਂ ਜਿਹੜਾ ਬੰਦਾ ਨਸ਼ਾ ਲੈਂਦਾ ਨਸ਼ੇ ਦਾ ਆਦੀ ਹੈ ਅਸੀਂ ਕੋਸ਼ਿਸ਼ ਕਰਦੇ ਹਾਂ ਜਿਹੜਾ ਬੰਦਾ ਫੜਿਆ ਜਾਂਦਾ ਉਹਨੂੰ ਇਲਾਜ ਕਰਾਉਂਦੇ ਹਾਂ ਅੱਗੇ ਆ ਪਿੱਛੇ ਜੇ ਅਸੀਂ 6 ਮੁੰਡੇ ਫੜੇ ਆ ਉਹਨਾਂ ਨੂੰ ਜਿਹੜੇ ਉਹ ਨਸ਼ਾ ਲੈਂਦੇ ਸੀ ਨਸ਼ਾ ਵੇਚਦੇ ਨਹੀਂ ਸੀ ਉਹਨਾਂ ਨੂੰ ਅਸੀਂ ਸਾਰੇ ਸਰਕਾਰ ਵੱਲੋਂ SH ਨੂੰ ਸਾਰਿਆਂ ਨੂੰ ਹਦਾਇਤਾਂ ਦਿੱਤੀਆਂ ਕਿ ਉਹ ਜਿਹੜੇ ਬੰਦੇ ਨਸ਼ਾ ਲੈਂਦੇ ਆ ਉਹਨਾਂ ਨੂੰ ਹੋਸਪਿਟਲ ਦਾਖਲ ਕਰਾ ਕੇ ਉਹਦਾ ਇਲਾਜ ਕਰਾਇਆ ਜਾਵੇ ਇਹਨਾਂ ਦਾ ਦੋਸ਼ ਨਹੀਂ ਹੈਗਾ ਇਹ ਜਿਹੜੇ ਨਸ਼ਾ ਵੇਚਣ ਵਾਲੇ ਬੰਦੇ ਪਹਿਲੇ ਉਹਨਾਂ ਨੇ ਇਹਨਾਂ ਲੋਕਾਂ ਨੂੰ ਗੁੰਮਰਾਹ ਕਰਕੇ ਗਲਤ ਤਰੀਕੇ ਦੇ ਨਾਲ ਟਰੈਕ 'ਚ ਫਸਾ ਕੇ ਨਸ਼ੇ ਦੇ ਆਦੀ ਬਣਾਇਆ ਹੋਇਆ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਜਦੋਂ ਵੀ ਤੁਹਾਡੀ ਵੀ ਨਿਗਾਹ 'ਚ ਕੋਈ ਆਉਂਦਾ ਤਾਂ ਗੱਲ ਥਾਂ ਬੋਰੇ ਭਰ ਕੇ ਉਹਨਾਂ ਨੇ ਕੀਤਾ ਜੇ ਕੋਈ ਮੈਨੂੰ ਦਿਖਾ ਦਿਓ ਕਿਸੇ ਜਿਹੜਾ ਖੋਤੀ ਲੀਡਰ ਹੈ ਕਿਸੇ ਨੇ ਆਪਣਾ ਇੱਕ ਬੋਰਾ ਖਰੀਦਿਆ ਹੋਵੇ ਕੋਈ ਇੱਕ ਟਰਾਲੀ ਮਿੱਟੀ ਦੀ ਪਾਈ ਹੋਵੇ ਤੂੜੀ ਲਿਆਂਦੀ ਹੋਵੇ ਸਗੋਂ ਵਿੱਚੋਂ ਖਾ ਗਏ ਹੋਣ ਕਿ ਦਿੱਤਾ ਨਹੀਂ ਇਹਨਾਂ ਕੁਝ ਰਾਣਾ ਜੀ ਬਹੁਤ ਸਾਰੇ ਸਰਕਾਰੀ ਅਦਾਰੇ ਹੈਗੇ ਆ ਉਹਨਾਂ 'ਚ ਸਟਾਫ ਦੀ ਕਮੀ ਦੂਰ ਪਾਈ ਜਾ ਰਹੀ ਔਰ ਥਾਣਿਆਂ ਵਿੱਚ ਮੁਲਾਜ਼ਮਾਂ ਦੀ ਘਾਟ ਜਿਹੜੀ ਹੈਗੀ ਆ ਕੀ ਉਹਦੇ ਪ੍ਰਤੀ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਜੀ ਤੁਹਾਨੂੰ ਅੱਗੇ ਵੀ ਆਖਿਆ ਕਿ ਭਗਵੰਤ ਮਾਨ ਸਾਹਿਬ ਨੇ ਟੀਵੀ 'ਤੇ ਦੱਸਿਆ ਸੀ ਕਿ 35,000 ਬੰਦਾ ਸੀ ਜਿਹੜਾ ਨਵਾਂ ਭਰਤੀ ਕਰ ਰਿਹਾ ਇਹ ਜਿਹੜੇ ਸਿਆਸੀ ਬੰਦੇ ਆ ਇਹ ਜਦੋਂ ਵੀ ਕਿਤੇ ਚੋਣ ਕਰਦੇ ਆ ਉਹਨੂੰ ਜਾਂ ਤਾਂ ਉਹਨੂੰ ਕੋਰਟ 'ਚ ਲੈ ਜਾਂਦੇ ਆ ਅਤੇ ਜਾਂ ਉੱਥੇ ਰੌਲਾ ਪਵਾ ਦਿੰਦੇ ਆ ਕਿ ਕਿਸੇ ਤਰੀਕੇ ਦੇ ਨਾਲ ਬੱਚਿਆਂ ਨੂੰ ਨੌਕਰੀ ਨਾ ਮਿਲ ਜਾਏ ਅਤੇ ਮੁੱਦਾ ਜਿਹੜਾ ਉਹਨਾਂ ਦਾ ਹੈਗਾ ਬੇਰੁਜ਼ਗਾਰੀ ਦਾ ਉਹ ਖਤਮ ਨਾ ਹੋ ਜਾਵੇ ਹਰ ਜਿਹਨੂੰ ਅਸੀਂ ਨੌਕਰੀ ਦਿੰਦੇ ਵੀ ਹਾਂ ਉਹਨਾਂ ਨੂੰ ਵੀ ਪਹਿਲੇ ਦਿਨ ਤੋਂ ਹੀ ਉਂਗਲਾਂ ਦੇਣ ਲੱਗ ਪੈਂਦੇ ਆ ਕਿ ਕਿਸੇ ਤਰੀਕੇ ਨਾਲ ਆਹ ਤੁਹਾਡਾ ਹੱਕ ਬਣਦਾ ਆਹ ਬਣਦਾ
जिहड़ा भी असी मुलाजम रखते हैं वो जी तनखा आ वो आम जनता ने देनी है जिहड़े जिहड़े वध तनखा मंगते जां होर मंगा मंगते आ। पहली गल तो साडा पंजाब करजे च डुबिया होया, असी लोगों नूं सहूलतां देनियां चाहुंदे आ। वो बिजली की भी दिती है जिते बहुत ज़्यादा वड्डा बजट लगा है बिजली फ्री का, अगों जिहड़े इस्त्रियां नूं 1000 रुपया देना है उहदे विच पैसे लगने आ। पर जिहड़े विरोधी धिर आ उहनां नूं मुद्दा नहीं लभदा कोई काम, क्योंकि सारे काम भगवंत मान साहब रोड भी जिहड़े टूल प्लाजे भी सारे बंद करी जांदे आ, उन्होंने ये लगता है कि इन्होंने पक्का कब्जा कर लेना। वो कोई ना कोई मुद्दा बना रखते हैं कि जिहड़े भर्ती जदों हो रहे बंदे उन्हें 1.5 साल 2 साल बाद ट्रेनिंग लैके आना है, जदों ट्रेनिंग लैके आएंगे वो जिहड़ी हैगी है बड़ी तंगी वो दूर हो जाएगी। सरकार वालों अज मुड़ पंचायतां बहाल की गई हैं, की कहना चाहिए? देखो जी सानू भी पता तुहानू भी पता कि जिहड़ियां ग्रांटां दे विचों पुरानी सरकार के बंदियां ने ग्रांटां लईआं सी ग्रांटां खा गए सी, ਤੁਹਾਡੇ ਵੀ ਨੋਟਿਸ 'ਚ ਸਾਰਾ ਜਿਹੜੇ ਜਿਹੜੇ ਸਰਪੰਚਾਂ ਨੇ ਖਾਧੀਆਂ ਨੇ। ਅਸੀਂ ਤਾਂ ਕੋਸ਼ਿਸ਼ ਕਰਾਂਗੇ ਕਿ ਉਹ ਬੰਦੇ ਜਿਹੜੇ ਆ ਸਰਕਾਰੀ ਪੈਸੇ ਜਿਹੜੇ ਆ ਲੋਕਾਂ ਦੇ ਪੈਸੇ ਆ ਲੋਕਾਂ ਦੁਆਰਾ ਟੈਕਸ ਆਇਆ ਹੋਇਆ ਉਹ ਦੀ ਵਰਤੋਂ ਨਾ ਕਰਨ। ਸਰਪੰਚ ਜਿਹੜੇ ਮੈਂ ਸਾਰੇ ਨਹੀਂ ਕਹਿੰਦਾ, ਜਿਹੜੇ ਕੁਝ ਕਰਪਟ ਸਰਪੰਚ ਆ ਜਿਹੜੇ ਆਪਣੇ ਆਪ ਨੂੰ ਵੱਡੇ ਕਾਂਗਰਸੀ ਗਿਣਦੇ ਆ, ਉਹਨਾਂ 'ਤੇ ਵੇਖਿਆ ਜੇ ਉਹਨਾਂ ਨੇ ਕਰੋੜਾਂ ਰੁਪਈਏ ਉਹਨਾਂ ਦੇ ਪਿੰਡ ਨੂੰ ਚਲੇ ਗਏ ਆ ਅਤੇ NRI ਉਹ ਪੈਸੇ ਲੈ ਕੇ ਇੰਟਰਲੋਕ ਅਤੇ ਹੋਰ ਕੰਮ ਕਰ ਲਿਆ ਅਤੇ ਬਾਕੀ ਜਿਹੜੇ ਪੈਸੇ ਉਹ ਛੱਕ ਗਏ ਆ, ਉਹ ਆਪਣੇ ਪੈਸੇ ਲਿਖਾਉਣ ਲਈ ਕੋਰਟਾਂ 'ਚ ਜਾਂਦੇ ਆ। ਅਸੀਂ ਚਾਹੁੰਦੇ ਸੀ ਕਿ ਜਿਹੜੇ ਸਾਡੇ ਅੱਗੋਂ ਨਵੇਂ ਨੌਜਵਾਨ ਬੱਚੇ ਆ ਜਿਹੜੇ ਉਹ ਲੋਕਾਂ ਦੇ ਹੀ ਆ, ਸਾਡੇ ਕੋਈ ਆਪਣੇ ਪੁੱਤ ਭਤੀਜੇ ਨਹੀਂ ਹੈਗੇ, ਲੋਕਾਂ ਦੇ ਨਵੇਂ ਜਿਹੜੇ ਲੋਕ ਨੇ ਉਹ ਆ ਕੇ ਸਰਪੰਚ ਬਣਨ, ਚੇਅਰਮੈਨ ਬਣਨ, ਲੋਕਾਂ ਨੂੰ ਜਿਹੜੀ 75 ਸਾਲਾਂ ਦੀ ਗੁਲਾਮੀ 'ਚੋਂ ਬਾਹਰ ਕੱਢਣ, ਜਿਹੜਾ ਇਹਨਾਂ ਨੇ ਠੇਕੇ ਦੇ ਥਾਣੇ ਅਤੇ ਹਸਪਤਾਲ ਅਤੇ ਦੂਜੇ ਸਾਰੇ ਲਏ ਹੋਏ ਆ, ਉਹ ਛੱਬੀਆਂ ਬਣਾਉਣ ਦਾ ਇਹਨਾਂ ਨੇ ਪੁਰਾਣਾ ਕੰਮ ਚਾਲੂ ਕਰਾਇਆ, ਰਜਿਸਟਰੀਆਂ ਦੇ 'ਚੋਂ ਪੈਸੇ ਲੈਂਦੇ ਆ, ਥਾਣਿਆਂ 'ਚੋਂ ਲੈਂਦੇ ਆ, ਉਹ ਕੰਮ ਬੰਦੇ ਇਹਨਾਂ ਦੇ ਦਲਾਲ ਜਿਹੜੇ ਆ ਉਹ ਜਦੋਂ ਸਰਪੰਚ ਬਾਰੇ ਹਟਦੇ ਆ ਅਤੇ ਇਹਦੇ ਦਲਾਲ ਮੁੱਕਦੇ ਆ, ਉਹਨਾਂ ਦਾ ਨੁਗਲ ਪਾਣੀ, ਉਹਨਾਂ ਦਾ ਵਪਾਰ ਬੰਦ ਹੋ ਜਾਂਦਾ। ਨਵੇਂ ਜਿਹੜੇ ਬੱਚੇ ਆਉਣਗੇ, ਪੜ੍ਹੇ ਲਿਖੇ ਬੱਚੇ ਸਰਪੰਚ ਬਣਨਗੇ, ਉਹ ਇਸ ਜਿਹੜੀ ਕੋਡ ਹੈ ਨਸ਼ੇ ਦਾ ਅਤੇ ਜਿਹੜਾ ਕਰਪਸ਼ਨ ਦਾ ਉਹ ਉਹਦੇ ਨਾਲ ਬੰਦ ਹੋਏਗਾ ਜਦੋਂ ਨਵੇਂ ਸਰਪੰਚ ਚੁਣ ਕੇ ਮੈਂਬਰ ਪੰਚਾਇਤ ਆਉਣਗੇ ਪਿੰਡਾਂ 'ਚ, ਉਹ ਪਹਿਰੇਦਾਰੀ ਕਰਨਗੇ ਕੋਈ ਨਸ਼ਾ ਨਾ ਵਿੱਚੇ। ਜਿਹੜਾ ਨਕਲੀ ਦੁੱਧ ਦੀ ਇੱਥੇ ਗੱਲ ਚੱਲੀ ਸੀ ਉਹਦੇ ਵਿੱਚ ਜਿਹੜੇ ਲੋਕ ਦੁੱਧ ਨਕਲੀ ਬਣਾ ਰਹੇ ਉਹ ਤਾਂ ਗੁਨਾਹਗਾਰ ਹੈ ਹੀ ਆ, ਜਿਹੜੇ ਦੁੱਧ ਕੰਪਨੀਆਂ ਲੈ ਰਹੀਆਂ ਕਿ ਉਹਨਾਂ ਉੱਤੇ ਵੀ ਕੋਈ ਸਰਕਾਰ ਕਾਰਵਾਈ ਚਾਹੀਦੀ? ਦੇਖੋ ਜੀ ਮੈਂ ਪਿਛਲੇ ਦਿਨ 'ਚ ਉਸ ਅਫਸਰ ਦੇ ਖਿਲਾਫ਼ ਉਹਨਾਂ ਦੇ ਜਿਹੜੀ ਮਿੱਲ ਮਾਲਕਾਂ ਨੂੰ ਆਖਿਆ ਸੀ ਉਹ 'ਤੇ ਕਾਰਵਾਈ ਹੋ ਗਈ। ਜਿਹੜਾ ਦੁੱਧ ਲੈ ਰਿਹਾ ਉਹ ਵੀ ਜਿਹੜਾ ਅਫਸਰ ਆ ਉਹਨਾਂ ਨੇ ਬਦਲਿਆ ਅਤੇ ਉਹ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ, ਕਿਸੇ ਨੂੰ ਮਾਫ਼ ਨਹੀਂ ਕੀਤਾ ਜਾਏਗਾ। ਜਦੋਂ ਉਹਨਾਂ ਦੇ ਪ੍ਰੂਫ ਕੁਝ ਆਏ ਆ, ਕੁਝ ਆ ਜਾਣਗੇ, ਜਿਹੜੇ ਜਿਹੜੇ ਬੰਦੇ ਜਾਂ ਤਾਂ ਉਹ ਦੁੱਧ ਡੁਪਲੀਕੇਟ ਵੇਚਣੋਂ ਹਟ ਜਾਣ, ਲੀਡਰੀ ਕਰਨ ਅਤੇ ਟਰੈਵਲ ਏਜੰਟੀ ਕਰਨੀ ਹਟ ਜਾਣ, ਲੀਡਰੀ ਕਰਨ ਜਾਂ ਫਿਰ ਲੀਡਰੀ ਛੱਡ ਦੇਣ, ਇੱਕ ਕੰਮ ਛੱਡ ਦੇਣ, ਜਾਂ ਕੁੱਤਾ ਕੰਮ ਛੱਡ ਦੇਣ, ਜਾਂ ਚੱਜ ਦਾ ਕੰਮ ਕਰਨ। ਧੰਨਵਾਦ।